हेलो एवरीवन, सत श्री अकाल, नमस्ते आदाब। मैं हाँ अमनदीप, लैके हाजिर हाँ एंटरटेनमेंट का सैगमेंट यानी कि स्पाइसी रील्स, जिस विच बॉलीवुड पॉलीवुड दियाँ कुछ खास खबरों पर असी नज़र पाने हैं, यानी कि कौन कितने स्पॉट होया, किसकी किस नाल कॉन्ट्रोवर्सी चल रही है और किसका जन्मदिन है और कैदी किस हफ्ते केड़ी हो रही है फिल्म रिलीज, आओ नज़र पाने हैं। कपूर खानदान की बहू और एक्ट्रेस आलिया भट्ट इन्हीं दिनी प्रैगनेंसी को इंजॉय कर रही है। वो जल्द ही रणबीर कपूर के नाल पहले बच्चे को जन्म देवेगी। हालांकि प्रैगनेंसी के विच मॉम टू बी आलिया जम के काम कर रही है। उन्होंने उन्होंने फिल्मों के लिए काम को लेकर अक्सर ही सिटी के विच स्पॉट किया जाता है। जी हाँ, आओ उन्होंने कुछ स्पॉटेड वीडियोज से पा लेने नज़र। ते हुण हाल ही दे विच मिसेस कपूर नूं जुहू सिटी दे विच स्पॉट कीता गया, जिथे उन्हां दीआं तस्वीरां सोशल मीडिया ते तुरंत वायरल हो गईआं। सामने आईआं तस्वीरां दे विच देखिआ जा सकदा है कि मॉम टू बी आलिया दा वजन पहलां नालों वधिआ होइआ नज़र आ रिहा है। वह अपनी सेहत का ध्यान रखते हुए इस दौरान थोड़े लूज कपड़े पहने हुए नजर आ रही है। येलो कुर्ते दे नाल आलिया ने व्हाइट प्लाजो पहने हुआ सी ते व्हाइट मास्क लगाया हुआ सी। इस लुक नूं एक्ट्रेस ने लो बन दे नाल कंप्लीट किया सी ते गड्डी तों बाहर निकलते हुए बड़े आराम दे नाल उह चलती हुई दिखाई दे रही सी। आओ इस स्पॉटेड वीडियो ते वी पा लैने आ इक नज़र। उधर ही वर्क फ्रंट की गल करिए हाल ही के आलिया भट्ट की फिल्म डार्लिंग्स रिलीज हुई, जिसन लैके लोगों के मिले जुले रिस्पॉन्स मिल रहे हैं। इस तो अलावा जल्द ही फिल्म ब्रह्मास्त्र के नजर आएगी, जिस विच रणबीर कपूर के नाल स्क्रीन शेयर करेगी। यह फिल्म 9 सितंबर 2022 को सिनेमाघर दस्तक देने वाली है। आओ उन्होंने स्पॉटेड वीडियो तो एक बार फिर तो पा लेने नज़र। बॉलीवुड एक्ट्रेस दिशा पाटनी अपनी फिटनेस अते टोन्ड बॉडी दे नाल नाल बोल्ड अंदाज दे लई भी खूब मशहूर है। हर दिन दिशा पाटनी नूं कदे जिम दे विच पसीना बहाउंदे, कदे शानदार स्टंट करदे देखिआ जांदा है। जी हां, जिस दे वीडियोस सामने आउंदे ने ते वायरल हो जांदे ने, इस दे नाल ही एक्ट्रेस दे हॉट अते बोल्ड लुक्स भी छाए रहिंदे ने। हुण इक बार फिर तो दिशा दा कुछ दिन ही पुराना वीडियो वायरल हो गया, जो काफी तेजी दे नाल शेयर कीता जा रिहा है। सामने आए इस वीडियो में दिशा पाटनी अपने फैंस के साथ सेल्फी लेंदी दिखाई दे रही है। उथे इस दौरान एक्ट्रेस की ड्रेस काफी छोटी सी। दरअसल दिशा पाटनी का यह वीडियो एक विलन रिटर्न्स के प्रमोशन के दौरान है।
दिशा इस दौरान कॉलेज स्टूडेंट्स ਦੇ ਨਾਲ ਦਿਖਾਈ ਦੇ ਰਹੀ ਹੈ ਅਤੇ ਇਸ ਕਰਾਊਡ ਦੇ ਵਿੱਚ ਦਿਸ਼ਾ ਦੇ ਲਈ ਕਾਫੀ ਜ਼ਬਰਦਸਤ ਦੀਵਾਨਗੀ ਦੇਖਣ ਨੂੰ ਮਿਲ ਰਹੀ ਹੈ ਅਜਿਹੇ ਵਿੱਚ ਹੈਵੀ ਡਿਮਾਂਡ ਦੇ ਵਿੱਚ ਦਿਸ਼ਾ ਨੇ ਆਪਣੇ ਇਹਨਾਂ ਕ੍ਰੇਜ਼ੀ ਫੈਨਸ ਦੇ ਨਾਲ ਸੈਲਫੀ ਲਈ ਉਹ ਫੈਨਸ ਦੇ ਲਈ ਆਪਣੀ ਹੱਦ ਤੋਂ ਜ਼ਿਆਦਾ ਛੋਟੀ ਡਰੈਸ ਦੇ ਲਈ ਰਿਸਕ ਲੈ ਗਈ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦਿਸ਼ਾ ਛੋਟੀ ਡਰੈਸ ਦੇ ਬਾਵਜੂਦ ਸੈਲਫੀ ਲੈਣ ਦੇ ਲਈ ਨੀਚੇ ਬੈਠੀ ਅਤੇ ਉਹਨਾਂ ਦੇ ਫੈਨਸ ਵੀ ਉਹਨਾਂ ਨੂੰ ਮਿਲ ਕੇ ਕਾਫੀ ਐਕਸਾਈਟਡ ਦਿਖੇ ਜੋ ਹੂਟਿੰਗ ਕਰ ਰਹੇ ਸੀ ਦਿਸ਼ਾ ਪਾਟਨੀ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਦੱਸਦੇ ਦਿਸ਼ਾ ਪਾਟਨੀ ਨਿਧੀ ਨੇ ਆਪਣੀ ਫਿਲਮ ਦੇ ਵਿੱਚ ਆਪਣੀ ਪਰਫਾਰਮੈਂਸ ਨੂੰ ਲੈ ਕੇ ਛਾਈ ਹੋਈ ਹੈ ਜਿੱਥੇ ਇਸ ਫਿਲਮ ਨੂੰ ਦਰਸ਼ਕਾਂ ਦਾ ਕਾਫੀ ਚੰਗਾ ਰਿਸਪਾਂਸ ਮਿਲ ਰਿਹਾ ਤਾਂ ਦਿਸ਼ਾ ਦੀ ਐਕਟਿੰਗ ਦੀ ਵੀ ਜਮ ਕੇ ਤਾਰੀਫ ਹੋ ਰਹੀ ਹੈ ਫਿਲਮ ਦੇ ਨਾਲ ਨਾਲ ਦਿਸ਼ਾ ਇਨੀ ਦਿਨੀ ਆਪਣੀ ਲਵ ਲਾਈਫ ਨੂੰ ਲੈ ਕੇ ਵੀ ਸੁਰਖੀਆਂ ਦੇ ਵਿੱਚ ਹੈ ਹਾਲ ਹੀ ਦੇ ਵਿੱਚ ਦਿਸ਼ਾ ਪਾਟਨੀ ਤੇ ਟਾਈਗਰ ਸ਼ਰਾਫ ਦੇ ਬ੍ਰੇਕਅਪ ਦੀਆਂ ਖਬਰਾਂ ਨੇ ਫੈਨਸ ਨੂੰ ਨਿਰਾਸ਼ ਕਰ ਦਿੱਤਾ ਦਿਸ਼ਾ ਤੇ ਟਾਈਗਰ ਜਿੱਥੇ ਇੱਕ ਦੂਸਰੇ ਨੂੰ ਕਰੀਬ 6 ਸਾਲਾਂ ਤੋਂ ਡੇਟ ਕਰ ਰਹੇ ਸੀ ਹਰ ਕਿਸੇ ਨੂੰ ਸਿਰਫ ਇੰਤਜ਼ਾਰ ਸੀ ਕਿ ਉਹਨਾਂ ਦੀ ਵਿਆਹ ਦੀ ਤਾਰੀਖ ਸਾਹਮਣੇ ਆਵੇ ਅਜਿਹੇ ਵਿੱਚ ਦਿਸ਼ਾ ਤੇ ਟਾਈਗਰ ਦਾ ਬ੍ਰੇਕਅਪ ਦੀਆਂ ਖਬਰਾਂ ਨੇ ਫੈਨਸ ਨੂੰ ਹੈਰਾਨ ਕਰ ਦਿੱਤਾ ਤੇ ਨਿਰਾਸ਼ ਕਰ ਦਿੱਤਾ ਆਓ ਦਿਸ਼ਾ ਪਾਟਨੀ ਦੀਆਂ ਕੁਝ ਹੋਰ ਵੀਡੀਓਜ਼ ਦੇ ਵੱਲ ਨੇ ਆ ਨਜ਼ਰ ਟੀਵੀ ਐਕਟ੍ਰੈਸ ਦੀਪਿਕਾ ਕੱਕੜ ਦਾ ਜਨਮ 6 ਅਗਸਤ ਨੂੰ ਹੋਇਆ ਅਤੇ ਅੱਜ ਆਪਣਾ ਐਕਟ੍ਰੈਸ ਜਨਮਦਿਨ ਮਨਾ ਰਹੀ ਹੈ ਦੀਪਿਕਾ ਕੱਕੜ ਦਾ ਨਾਮ ਉਹਨਾਂ ਐਕਟ੍ਰੈਸਿਸ ਦੇ ਵਿੱਚ ਸ਼ੁਮਾਰ ਹੈ ਜੋ ਇੱਕ ਪਾਸੇ ਆਪਣੀ ਸਾਦਗੀ ਅਤੇ ਖੂਬਸੂਰਤੀ ਦੇ ਨਾਲ ਦਿਲ ਜਿੱਤ ਲੈਂਦੀਆਂ ਨੇ ਦੂਸਰੇ ਪਾਸੇ ਉਹਨਾਂ ਦੀ ਜ਼ੋਰਦਾਰ ਐਕਟਿੰਗ ਦੇ ਲਈ ਉਹ ਵਾਹਵਾਈ ਲੁੱਟਦੀਆਂ ਨੇ ਦੀਪਿਕਾ ਕੱਕੜ ਅਕਸਰ ਪਤੀ ਸ਼ੋਏਬ ਇਬਰਾਹਿਮ ਦੇ ਨਾਲ ਸੋਸ਼ਲ ਮੀਡੀਆ ਤੇ ਫੋਟੋਜ਼ ਵੀਡੀਓਜ਼ ਪੋਸਟ ਕਰਦੀ ਰਹਿੰਦੀ ਹੈ ਜੋ ਵਾਇਰਲ ਹੁੰਦੇ ਨੇ ਦੀਪਿਕਾ ਦਾ ਜਨਮ 6 ਅਗਸਤ 1986 ਨੂੰ ਪੁਣੇ ਦੇ ਵਿੱਚ ਹੋਇਆ ਦੀਪਿਕਾ ਨੇ ਮੁੰਬਈ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਕੀਤੀ ਅਤੇ ਆਪਣੀ ਪੜ੍ਹਾਈ ਪੂਰੀ ਕਰਨ ਦੇ ਬਾਅਦ ਜੈੱਟ ਏਅਰਵੇਜ਼ ਦੇ ਨਾਲ ਕਰੀਬ 3 ਸਾਲ ਤੱਕ ਬਤੌਰ ਏਅਰ ਹੋਸਟਸ ਕੰਮ ਕੀਤਾ ਹਾਲਾਂਕਿ ਬਾਅਦ ਦੇ ਵਿੱਚ ਹੈਲਥ ਇਸ਼ੂਜ਼ ਦੀ ਵਜ੍ਹਾ ਦੇ ਨਾਲ ਉਹਨਾਂ ਨੂੰ ਨੌਕਰੀ ਛੱਡਣੀ ਪਈ ਅਤੇ ਇੰਟਰਟੇਨਮੈਂਟ ਵਰਲਡ ਦੇ ਵਿੱਚ ਉਹਨਾਂ ਨੇ ਹੱਥ ਅਜਮਾਇਆ ਮੀਡੀਆ ਰਿਪੋਰਟਸ ਦੇ ਮੁਤਾਬਕ ਦੀਪਿਕਾ ਬੈਕ ਪੇਨ ਯਾਨੀ ਕਿ ਪਿੱਠ ਦੀ ਦਰਦ ਦੀ ਵਜ੍ਹਾ ਦੇ ਨਾਲ ਕਾਫੀ ਪਰੇਸ਼ਾਨ ਰਹਿੰਦੀ ਸੀ ਉਸੇ ਵਜ੍ਹਾ ਦੇ ਨਾਲ ਉਹਨਾਂ ਨੇ ਨੌਕਰੀ ਛੱਡ ਦਿੱਤੀ ਸੀ ਦੀਪਿਕਾ ਨੇ ਸਾਲ 2010 ਦੇ ਵਿੱਚ ਨੀਰ ਭਰੇ ਤੇਰੇ ਨੈਣਾ ਦੇਵੀ ਤੋਂ ਟੀਵੀ ਕਰੀਅਰ ਦੀ ਸ਼ੁਰੂਆਤ ਕੀਤੀ ਸੀ ਇਸ ਦੇ ਬਾਅਦ ਉਹ ਅਗਲੇ ਜਨਮ ਮੋਹੇ ਬਿਟਿਆ ਹੀ ਕਿਜੂ ਦੇ ਵਿੱਚ ਨਜ਼ਰ ਆਈ ਦੂਸਰੇ ਟੀਵੀ ਸ਼ੋਅ ਦੇ ਵਿੱਚ ਜਿੱਥੇ ਉਹਨਾਂ ਨੂੰ ਪਹਿਚਾਨ ਮਿਲਣੀ ਸ਼ੁਰੂ ਹੋਈ ਤਾਂ ਉੱਥੇ ਹੀ ਉਹਨਾਂ ਦੇ ਤੀਸਰੇ ਸ਼ੋਅ ਸਸੁਰਾਲ ਸਿਮਰ ਕਾ ਨੇ ਉਹਨਾਂ ਨੂੰ ਘਰ ਘਰ ਦੇ ਵਿੱਚ ਪਹਿਚਾਨ ਦਵਾਈ ਦੀਪਿਕਾ ਨੇ ਝਲਕ ਦਿਖਲਾ ਜਾ ਨੱਚ ਬਲੀਏ ਬਾਕਸ ਕ੍ਰਿਕਟ ਲੀਗ ਹੋਰਾਂ ਦੇ ਵਿੱਚ ਵੀ ਆਪਣਾ ਦਮ ਦਿਖਾਇਆ ਦੱਸਦੀਏ ਕਿ ਬਿਗ ਬੌਸ 12 ਦਾ ਖਿਤਾਬ ਦੀਪਿਕਾ ਜਿੱਤ ਚੁੱਕੀ ਹੈ ਉਧਰ ਹੀ ਸ਼ੋਏਬ ਦੇ ਨਾਲ ਉਹਨਾਂ ਦਾ ਇਹ ਦੂਸਰਾ ਵਿਆਹ ਸੀ ਦੀਪਿਕਾ ਦਾ ਪਹਿਲਾ ਵਿਆਹ ਸਾਲ 2011 ਦੇ ਵਿੱਚ ਰੌਣਕ ਦੇ ਨਾਲ ਹੋਇਆ ਲੇਕਿਨ ਦੋਨਾਂ ਦਾ ਇਹ ਰਿਸ਼ਤਾ ਲੰਬੇ ਸਮੇਂ ਤੱਕ ਨਹੀਂ ਚੱਲ ਪਾਇਆ ਸਾਲ 2015 ਦੇ ਵਿੱਚ ਦੋਨੋਂ ਅਲੱਗ ਹੋ ਗਏ ਉੱਥੇ ਇਸ ਦੇ ਬਾਅਦ ਦੀਪਿਕਾ ਨੇ ਸਾਲ 2018 ਦੇ ਵਿੱਚ ਸ਼ੋਏਬ ਇਬਰਾਹਿਮ ਦੇ ਨਾਲ ਨਿਕਾਹ ਕੀਤਾ ਦੀਪਿਕਾ ਨੇ ਸ਼ੋਏਬ ਨਾਲ ਨਿਕਾਹ ਦੇ ਲਈ ਇਸਲਾਮ ਕਬੂਲਿਆ ਅਤੇ ਉਹਨਾਂ ਨੂੰ ਫੈਜ਼ਾ ਨਾਮ ਦੇ ਦਿੱਤਾ ਗਿਆ ਉਸ ਵਕਤ ਇੱਕ ਪਾਸੇ ਜਿੱਥੇ ਉਹਨਾਂ ਦੇ ਫੈਨਸ ਉਹਨਾਂ ਨੂੰ ਸਪੋਰਟ ਕਰ ਰਹੇ ਸੀ ਦੂਸਰੇ ਪਾਸੇ ਕਾਫੀ ਲੋਕ ਉਹਨਾਂ ਨੂੰ ਟ੍ਰੋਲ ਕਰ ਰਹੇ ਸੀ ਹਾਲਾਂਕਿ ਹੁਣ ਦੀਪਿਕਾ ਸ਼ੋਏਬ ਦਾ ਨਾਮ ਟੀਵੀ ਦੇ ਕਿਊਟੈਸਟ ਕਪਲਸ ਦੇ ਵਿੱਚ ਸ਼ੁਮਾਰ ਹੈ ਦੱਸਦੀਏ ਕਿ ਸ਼ੋਏਬ ਅਤੇ ਦੀਪਿਕਾ ਇੱਕ ਦੂਸਰੇ ਤੇ ਪਿਆਰ ਲੁਟਾਉਣ ਦਾ ਕੋਈ ਮੌਕਾ ਨਹੀਂ ਛੱਡਦੇ ਅਤੇ ਅਕਸਰ ਹੀ ਫੋਟੋਜ਼ ਵੀਡੀਓਜ਼ ਸੋਸ਼ਲ ਮੀਡੀਆ ਤੇ ਸ਼ੇਅਰ ਕਰਦੇ ਰਹਿੰਦੇ ਨੇ ਦੀਪਿਕਾ ਦੇ ਇਸ ਬਰਥਡੇ ਤੇ ਸ਼ੋਏਬ ਨੇ ਉਹਨਾਂ ਨੂੰ ਦੁਬਈ ਟ੍ਰਿਪ ਗਿਫਟ ਦਿੱਤੀ ਸ਼ੋਏਬ ਨੇ ਆਪਣੇ ਵੀਡੀਓ ਬਲੌਗ ਦੇ ਵਿੱਚ ਦਿਖਾਇਆ ਕਿ ਉਹਨਾਂ ਨੇ ਸ਼ੂਟਿੰਗ ਤੋਂ ਸਮਾਂ ਕੱਢ ਕੇ ਐਕਟ੍ਰੈਸ ਲਈ ਦੁਬਈ ਘੁੰਮਣ ਦਾ ਪਲਾਨ ਬਣਾਇਆ ਤੇ ਅੱਜ ਬਾਕਮਾਲ ਐਕਟ੍ਰੈਸ ਆਪਣਾ ਜਨਮਦਿਨ ਮਨਾ ਰਹੀ ਹੈ ਉਹਨਾਂ ਨੂੰ ਉਹਨਾਂ ਦੇ ਜਨਮਦਿਨ ਤੇ ਹਾਰਦਿਕ ਮੁਬਾਰਕਬਾਦ ਬਾਲੀਵੁੱਡ ਦੇ ਐਕਸ਼ਨ ਖਿਲਾੜੀ ਯਾਨੀ ਕਿ ਅਕਸ਼ੇ ਕੁਮਾਰ ਆਪਣੀ ਫਿਲਮ ਦੇ ਪ੍ਰਮੋਸ਼ਨ ਦੇ ਲਈ ਲਗਾਤਾਰ ਜੁਟੇ ਹੋਏ ਨੇ ਜੀ ਹਾਂ ਹੁਣ ਹਾਲ ਹੀ ਦੇ ਵਿੱਚ ਉਹ ਇੰਦੌਰ ਪਹੁੰਚੇ ਜਿੱਥੇ ਉਹਨਾਂ ਦੇ ਨਾਲ ਫਿਲਮ ਦੇ ਹੋਰ ਕਲਾਕਾਰ ਅਤੇ ਨਿਰਦੇਸ਼ਕ ਅਨੰਤ ਐਲਰੋਏ ਦੇ ਨਾਲ ਪੂਰੀ ਕਾਸਟ ਵੀ ਸਾਹਮਣੇ ਆਈ ਅਕਸ਼ੇ ਕੁਮਾਰ ਦੇ ਨਾਲ ਫਿਲਮ ਦੇ ਵਿੱਚ ਉਹਨਾਂ ਦੀਆਂ ਭੈਣਾਂ ਦਾ ਕਿਰਦਾਰ ਨਿਭਾਉਣ ਵਾਲੀਆਂ ਚਾਰੋਂ ਐਕਟ੍ਰੈਸਿਸ ਵੀ ਨਾਲ ਸੀ
ਜ਼ਿਕਰ ਯੋਗ ਹੈ ਕਿ ਰਕਸ਼ਾ ਬੰਧਨ ਦਾ ਤਿਉਹਾਰ ਨਜ਼ਦੀਕ ਹੈ ਅਤੇ ਇਹ ਫਿਲਮ ਭਰਾ ਭੈਣਾਂ ਨੂੰ ਸਮਰਪਿਤ ਹੈ। ਇਸ ਫਿਲਮ ਨੂੰ ਰਕਸ਼ਾ ਬੰਧਨ ਤੇ ਰਿਲੀਜ਼ ਕੀਤਾ ਜਾਣਾ ਹੈ। ਅਜਿਹੇ ਵਿੱਚ ਫਿਲਮ ਦੇ ਪ੍ਰਮੋਸ਼ਨ ਦਾ ਸਿਲਸਿਲਾ ਹੁਣ ਰਫਤਾਰ ਫੜ ਚੁੱਕਿਆ। ਦਰਅਸਲ ਅਕਸ਼ੇ ਕੁਮਾਰ ਨੇ ਮਿਰਾਜ ਸਿਨੇਮਾ ਦੇ ਵਿੱਚ ਮੀਡੀਆ ਦੇ ਨਾਲ ਰੂਬਰੂ ਹੋਏ ਅਤੇ ਫਿਲਮ ਦੇ ਨਾਲ ਜੁੜੇ ਮੀਡੀਆ ਦੇ ਸਵਾਲਾਂ ਦੇ ਜਵਾਬ ਦਿੱਤੇ। ਇਸ ਤੋਂ ਬਾਅਦ ਆਪਣੇ ਖਾਣੇ ਦੇ ਲਈ ਮਸ਼ਹੂਰ ਇੰਦੌਰ ਦਾ ਫੇਮਸ ਸਪੌਟ 56 ਦੁਕਾਨ ਦਾ ਦੌਰਾ ਵੀ ਟੀਮ ਨੇ ਕੀਤਾ। ਫਿਲਮ ਪ੍ਰਮੋਸ਼ਨ ਤੇ ਆਏ ਅਦਾਕਾਰ ਅਤੇ ਨਿਰਦੇਸ਼ਕ ਨੇ ਰਕਸ਼ਾ ਬੰਧਨ ਤੇ ਜ਼ੋਰ ਦਿੰਦੇ ਹੋਏ ਨਿਰਦੇਸ਼ਕ ਆਨੰਦ ਐਲ ਰੋਏ ਨੇ ਕਿਹਾ ਕਿ ਫਿਲਮ ਦੇ ਵਿੱਚ ਭਰਾ ਭੈਣ ਦੇ ਅਟੁੱਟ ਰਿਸ਼ਤੇ ਦੀ ਕਹਾਣੀ ਦਿਖਾਈ ਗਈ ਹੈ। ਮੇਰਾ ਮੰਨਣਾ ਹੈ ਕਿ ਫਿਲਮ ਅਤੇ ਇਸ ਦੀ ਕਹਾਣੀ ਦਰਸ਼ਕਾਂ ਨੂੰ ਬਹੁਤ ਪਸੰਦ ਆਏਗੀ। ਫਿਲਮ ਦੇ ਵਿੱਚ ਇਸ ਤਰ੍ਹਾਂ ਦਾ ਤੜਕਾ ਲਗਾਇਆ ਗਿਆ ਹੈ ਕਿ ਫਿਲਮ ਨੂੰ ਦੇਖਣ ਦੇ ਦੌਰਾਨ ਸਭ ਨੂੰ ਆਪਣੇ ਪਿਆਰੇ ਰਿਸ਼ਤੇ ਦਾ ਅਹਿਸਾਸ ਹੋਵੇਗਾ। ਸਾਰੇ ਦਰਸ਼ਕ ਇਸ ਭੈਣ ਭਰਾ ਦੀ ਕਹਾਣੀ ਨੂੰ ਉਹਨਾਂ ਦੇ ਅਨੋਖੇ ਰਿਸ਼ਤੇ ਨਾਲ ਜੋੜ ਕੇ ਦੇਖਣਗੇ। ਭਰਾ ਭੈਣ ਦੇ ਵਿੱਚ ਹੋਣ ਵਾਲੀ ਤਕਰਾਰ, ਨੋਕ ਝੋਂਕ, ਪਰਵਾਹ, ਇੱਕ ਦੂਸਰੇ ਪ੍ਰਤੀ ਬੇਸ਼ਕੀਮਤੀ ਮੁਹੱਬਤ ਦਾ ਉਪਹਾਰ ਅਸੀਂ ਦਰਸ਼ਕਾਂ ਦੇ ਲਈ ਖਿਲਾੜੀ ਕੁਮਾਰ ਦੀ ਅਦਾਕਾਰੀ ਦੇ ਨਾਲ ਪ੍ਰਸਤੁਤ ਕਰਾਂਗੇ। ਇੰਦੌਰ ਨੂੰ ਲੈ ਕੇ ਆਪਣੇ ਵਿਚਾਰ ਰੱਖਦੇ ਹੋਏ ਪ੍ਰਤਿਭਾਸ਼ਾਲੀ ਅਕਸ਼ੇ ਕੁਮਾਰ ਕਹਿੰਦੇ ਨੇ ਕਿ ਇੰਦੌਰ ਇੱਕ ਵਿਕਸਿਤ ਸ਼ਹਿਰ ਹੈ ਜਿੱਥੇ ਇੱਕ ਅਲੱਗ ਆਪਣਾਪਨ ਹੈ। ਇੰਦੌਰ ਆ ਕੇ ਮੈਨੂੰ ਕਦੇ ਨਹੀਂ ਲੱਗਿਆ ਕਿ ਮੈਂ ਕਿਸੇ ਅਣਜਾਣ ਸ਼ਹਿਰ ਦੇ ਵਿੱਚ ਆਇਆ ਹਾਂ। ਇਹੀ ਗੱਲ ਹੈ ਕਿ ਹੋਰਾਂ ਸਾਰੇ ਸ਼ਹਿਰਾਂ ਤੋਂ ਇਸ ਨੂੰ ਅਲੱਗ ਬਣਾਉਂਦੀ ਹੈ। ਇੱਥੇ ਦੇ ਸਵਾਦਿਸ਼ਟ ਖਾਣਿਆਂ ਦੀ ਤੁਲਨਾ ਕਿਸੇ ਨਾਲ ਨਹੀਂ ਕੀਤੀ ਜਾ ਸਕਦੀ ਅਤੇ ਮੈਂ ਇੰਦੌਰ ਦੇ ਅਲੱਗ ਅਲੱਗ ਖਾਣਿਆਂ ਦਾ ਵੀ ਖੂਬ ਮਜ਼ਾ ਚੱਖਿਆ। ਆਓ ਉਹਨਾਂ ਦੀ ਇਸ ਵੀਡੀਓ 'ਤੇ ਪਾਉਂਦੇ ਹਾਂ ਨਜ਼ਰ। ਉਧਰ ਹੀ ਫਿਲਮ ਦੀ ਗੱਲ ਕਰੀਏ ਤਾਂ ਫਿਲਮ ਦਾ ਨਿਰਦੇਸ਼ਨ ਆਨੰਦ ਐਲ ਰੋਏ ਨੇ ਕੀਤਾ ਹੈ। ਫਿਲਮ ਦੀ ਕਹਾਣੀ ਹਿਮਾਂਸ਼ੂ ਸ਼ਰਮਾ ਅਤੇ ਕਨਿਕਾ ਢਿੱਲੋਂ ਨੇ ਲਿਖੀ ਹੈ। ਕਲਰ ਯੈਲੋ ਪ੍ਰੋਡਕਸ਼ਨ, ਜੀ ਸਟੂਡੀਓ ਅਤੇ ਕੈਪ ਆਫ ਸ਼ੋਲਡਰ ਫਿਲਮ ਦੇ ਬੈਨਰ ਤਲੇ ਇਹ ਫਿਲਮ ਬਣੀ ਹੈ। ਇਹ ਕਹਾਣੀ ਚਾਰ ਭੈਣਾਂ ਅਤੇ ਉਹਨਾਂ ਦੇ ਇਕਲੌਤੇ ਭਰਾ ਦੀ ਦਿਲਚਸਪ ਕਹਾਣੀ ਤੇ ਆਧਾਰਿਤ ਹੈ, ਜਿਸ ਨੇ ਆਪਣੀ ਚਾਰ ਭੈਣਾਂ ਦੇ ਵਿਆਹ ਦੀ ਜ਼ਿੰਮੇਵਾਰੀ ਉਠਾਈ ਹੁੰਦੀ ਹੈ। ਅਕਸ਼ੇ ਕੁਮਾਰ ਫਿਲਮ ਦੇ ਮੁੱਖ ਅਦਾਕਾਰ ਨੇ। ਇਸ ਦੇ ਇਲਾਵਾ ਸਾਦਿਆ ਖਤੀਬ, ਅਭਿਲਾਸ਼, ਦੀਪਿਕਾ ਖੰਨਾ, ਸਮ੍ਰਿਤੀ ਸ਼੍ਰੀਕਾਂਤ ਅਤੇ ਸਹਿਜਮੀਨ ਕੌਰ ਇਸ ਫਿਲਮ ਦੇ ਵਿੱਚ ਨਜ਼ਰ ਆਉਣਗੇ। ਇਹ ਫਿਲਮ 11 ਅਗਸਤ 2022 ਨੂੰ ਰਿਲੀਜ਼ ਹੋਣ ਦੇ ਲਈ ਬਿਲਕੁਲ ਤਿਆਰ ਹੈ। सच बोले तो इसमें मैम चैलेंज की बात ऐसा है कि जिस हिसाब से ये कहानी लिखी गई है ये अपने आप ही आपको ले जाता है उस भाव के अंदर, जो आपको अगर कोई रोने का सीन है तो अपने आप ही, बिकॉज द सिचुएशन इज सो मच, आई डिडंट हैव टू एक्चुअली वर्क हार्ड। फर्स्ट ऑफ ऑल माई डायरेक्टर जस्ट हैज टू टॉक टू मी अबाउट इट। सीन से पहले ये इनकी आदत है, ये करीबन 5-7 मिनट बैठ के मुझे पूरा बिगनिंग, मतलब इस सीन से पहले क्या हुआ है और इस सीन के बाद क्या होने वाला है, तो ये ऐसा समझा देते हैं। डायरेक्टर का काम ये होता है कि वो आपको ऐसे ले जाते हैं कि आपको पता नहीं चलता कि आप इस भाव के अंदर, इस इमोशंस के अंदर कहाँ चले गए। सो वॉट एवर यू सी इन दिस फिल्म इज ट्रू टू इट्स इमोशन। सो आई वुड नॉट से कि दैट आई हैड टू वर्क वेरी हार्ड विद दिस। छोटे पर्दे दे मशहूर सीरियल सपना, बाबुल का विदाई, कवच, ससुराल, सिमर वर्गे टीवी सीरियल्स दे विच अपनी मासूमियत अते सुंदरता दे नाल दर्शकां दा दिल चुकी एक्ट्रेस सारा खान अज अपना जन्मदिन मना रही है। साल 2007 दे विच स्टार प्लस ते प्रसारित होए पहले ही सीरियल सपना बाबुल का विदाई दे नाल सारा खान ने दर्शकां दे विच एक अलग ही पहचान बनाई सी। इस सीरियल दे विच साजना दा किरदार निभा के ओह घर घर दे विच मशहूर हो गई। सारा इस सीरियल दे जरिए घट समय दे विच बेहद पॉपुलर हो गई, लेकिन बाद विच बहुत ही बजावां दे नाल चलदे ओह खबरां दे विच बनी। टीवी दी पॉपुलर बहु ਸਾਰਾ 6 ਅਗਸਤ 1999 ਨੂੰ ਭੋਪਾਲ ਦੇ ਇੱਕ ਮੁਸਲਿਮ ਪਰਿਵਾਰ ਦੇ ਵਿੱਚ ਜਨਮੀ। ਉਹ ਬਚਪਨ ਤੋਂ ਹੀ ਗਲੈਮਰ ਇੰਡਸਟਰੀ ਦੇ ਵਿੱਚ ਕਰੀਅਰ ਬਣਾਉਣਾ ਚਾਹੁੰਦੀ ਸੀ। ਆਪਣੇ ਕਰੀਅਰ ਦੀ ਸ਼ੁਰੂਆਤ ਉਹਨਾਂ ਨੇ ਮਾਡਲਿੰਗ ਦੇ ਜ਼ਰੀਏ ਕੀਤੀ ਸੀ। ਸਾਲ 2007 ਦੇ ਵਿੱਚ ਸਾਰਾ ਨੇ ਮਿਸ ਭੋਪਾਲ ਕੰਟੈਸਟ ਜਿੱਤਿਆ ਆਪਣੇ ਸੁਪਨੇ ਦੇ ਵੱਲ ਪਹਿਲਾ ਕਦਮ ਰੱਖ ਦਿੱਤਾ। ਇਸ ਦੇ ਬਾਅਦ ਉਹਨਾਂ ਨੇ ਦੂਰਦਰਸ਼ਨ ਦੇ ਵਿੱਚ ਕੰਮ ਕੀਤਾ। ਦੂਰਦਰਸ਼ਨ ਵਿੱਚ ਆਪਣੀ ਪ੍ਰਤਿਭਾ ਦਿਖਾਉਣ ਦੇ ਬਾਅਦ ਉਹ ਵਿਦਾਈ ਦੇ ਵਿੱਚ ਨਜ਼ਰ ਆਈ ਸੀ। 4 ਸਾਲ ਤੱਕ ਇਸ ਸੀਰੀਅਲ ਦੇ ਜ਼ਰੀਏ ਦਰਸ਼ਕਾਂ ਦਾ ਮਨੋਰੰਜਨ ਕਰਨ ਦੇ ਬਾਅਦ ਸਾਰਾ ਨੇ ਕੁਝ ਸਮੇਂ ਦੇ ਲਈ ਸੀਰੀਅਲ ਪ੍ਰੀਤ ਸਬੰਧੀ ਡੋਰ ਰਾਮ ਮਿਲਾਈ ਜੋੜੀ ਦੇ ਵਿੱਚ ਕੰਮ ਕੀਤਾ। ਵਿਦਾਈ ਤੋਂ ਮਿਲੀ ਸਫਲਤਾ ਦੇ ਬਾਅਦ ਸਾਰਾ ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹਨਾਂ ਦੀ ਪਾਪੂਲੈਰਿਟੀ ਦਿਨ ਬ ਦਿਨ ਵੱਧਦੀ ਜਾ ਰਹੀ ਸੀ, ਜਿਸ ਦੀ ਵਜ੍ਹਾ ਦੇ ਨਾਲ ਉਹਨਾਂ ਨੂੰ ਬਿਗ ਬੋਸ 4 ਦਾ ਆਫਰ ਮਿਲਿਆ। ਉਹ ਇਸ ਸ਼ੋਅ ਦਾ ਹਿੱਸਾ ਬਣੀ ਅਤੇ ਇੱਥੇ ਉਹਨਾਂ ਨੂੰ ਕਈ ਕੰਟਰੋਵਰਸੀਜ਼ ਨੇ ਹੋਰ ਫੇਮਸ ਬਣਾ ਦਿੱਤਾ। ਟੀਵੀ ਦੇ ਮੋਸਟ ਕੰਟਰੋਵਰਸ਼ੀਅਲ ਸ਼ੋਅ ਬਿਗ ਬੋਸ 4 ਦੇ ਘਰ ਦੇ ਵਿੱਚ ਸਾਰਾ ਨੇ ਖੂਬ ਸੁਰਖੀਆਂ ਬਟੋਰੀਆਂ ਸੀ। ਉਹ ਲਗਾਤਾਰ ਇਸ ਸੀਜ਼ਨ ਦੇ ਵਿੱਚ ਚਰਚਾਵਾਂ ਦੇ ਵਿੱਚ ਬਣੀ ਰਹੀ। ਇਸ ਦੀ ਇੱਕ ਵੱਡੀ ਵਜ੍ਹਾ ਉਹਨਾਂ ਦਾ ਵਿਆਹ ਵੀ ਸੀ। ਬਿਗ ਬੋਸ ਦੇ ਘਰ ਦੇ ਅੰਦਰ ਹੀ ਐਕਟ੍ਰੈਸ ਨੇ ਅਲੀ ਮਰਚੈਂਟ ਦੇ ਨਾਲ ਪਿਆਰ ਰਚਾਇਆ, ਲੇਕਿਨ ਘਰ ਦੇ ਬਾਹਰ ਆਉਂਦੇ ਹੀ ਦੋਨਾਂ ਦੇ ਰਿਸ਼ਤੇ ਦੇ ਵਿੱਚ ਖਟਾਸ ਆਉਣ ਲੱਗੀ ਅਤੇ ਇਹ ਰਿਸ਼ਤਾ
ज्यादा लंबा नहीं चल सकया। कुछ महीने तक दोनों का रिश्ता सही चलिया, लेकिन बाद विच सारा अते अली दे विच खटपट शुरू हो गई, जिसके बाद दोनों ने अपनी राह अलग करने का फैसला कर लिया। दोनों की तलाक लैण के बाद मीडिया दे विच खूब चर्चा रहे। यह विआह सिर्फ एक कहा जा रहा है कि पबलिसिटी स्टंट से, इस तो ज्यादा कुछ नहीं। कुछ मीडिया रिपोर्ट्स दे विच तां यह भी दावा किया गया कि सारा अते अली नूं अजिहा करन दे लई पैसे मिले सी। उधर ही हुण दी गल करिए तां हमेशा अपने रिश्तों के विवादों नूं लैके सुर्खियां दे विच रही सारा नूं आखिरी बार ओटीटी ते प्रसारित हुए रियलिटी शो लॉकअप ਦੇ ਵਿੱਚ ਦੇਖਿਆ ਗਿਆ। ਇਸ ਸਮੇਂ ਪਰਦੇ ਤੋਂ ਦੂਰ ਸੋਸ਼ਲ ਮੀਡੀਆ ਦੇ ਜ਼ਰੀਏ ਆਪਣੇ ਫੈਨਸ ਦੇ ਨਾਲ ਜੁੜੀ ਰਹਿੰਦੀ ਹੈ। ਤੇ ਅਜੇ ਬਾਕਮਾਲ ਐਕਟਰੈਸ ਆਪਣਾ ਜਨਮ ਦਿਨ ਮਨਾ ਰਹੀ ਹੈ, ਉਹਨਾਂ ਨੂੰ ਉਹਨਾਂ ਦੇ ਜਨਮ ਦਿਨ ਤੇ ਹਾਰਦਿਕ ਮੁਬਾਰਕਬਾਦ। ਮਸ਼ਹੂਰ ਗਾਇਕ ਉਦਿਤ ਨਾਰਾਇਣ ਦੇ ਬੇਟੇ ਅਦਿੱਤਿਆ ਨੂੰ ਗੁੜਤੀ ਦੇ ਵਿੱਚ ਹੀ ਸੰਗੀਤ ਮਿਲਿਆ। 35 ਸਾਲ ਦੇ ਹੋ ਗਏ ਅਦਿੱਤਿਆ ਨਾਰਾਇਣ 30 ਸਾਲ ਤੋਂ ਗਾਣੇ ਗਾ ਰਹੇ ਨੇ। ਜੀ ਹਾਂ, ਟੈਲੀਵਿਜ਼ਨ ਸ਼ੋਅ ਇੰਡੀਅਨ ਆਈਡਲ ਦੇ 13ਵੇਂ ਸੀਜ਼ਨ ਦੇ ਵਿੱਚ ਉਹ ਫਿਰ ਤੋਂ ਹੋਸਟ ਬਣੇ ਨੇ। ਹਾਲ ਹੀ ਦੇ ਵਿੱਚ ਰਿਲੀਜ਼ ਹੋਈ ਰਣਵੀਰ ਕਪੂਰ ਦੀ ਫਿਲਮ ਸ਼ਮਸ਼ੇਰਾ ਦੇ ਵਿੱਚ ਆਪਣੇ ਗਾਣੇ ਨੂੰ ਗਾ ਕੇ ਉਹਨਾਂ ਨੇ ਵੱਡੀ ਉਪਲਬਧੀ ਹਾਸਲ ਕੀਤੀ। ਉਹ ਕਹਿੰਦੇ ਵੀ ਨੇ ਕਿ ਅਸੀਂ ਬਚਪਨ ਤੋਂ ਹੀ ਯਸ਼ਰਾਜ ਫਿਲਮਸ ਦਾ ਸਿਨੇਮਾ ਦੇਖ ਕੇ ਵੱਡੇ ਹੋਏ ਹਾਂ। ਯਸ਼ਰਾਜ ਫਿਲਮਸ ਦੀ ਕਿਸੇ ਪਿਕਚਰ ਦੇ ਲਈ ਗਾਣਾ ਗਾਉਣਾ ਮੇਰਾ ਵੀ ਸੁਪਨਾ ਸੀ। ਤੇ ਅੱਜ ਅਦਿੱਤਿਆ ਨਾਰਾਇਣ ਆਪਣਾ ਜਨਮ ਦਿਨ ਮਨਾ ਰਹੇ ਨੇ। ਅਦਿੱਤਿਆ ਨਾਰਾਇਣ ਦਾ ਜਨਮ 6 ਅਗਸਤ 1987 ਨੂੰ ਬਿਹਤਰੀਨ ਗਾਇਕ ਉਦਿਤ ਨਾਰਾਇਣ ਦੇ ਘਰ ਹੋਇਆ। ਅਦਿੱਤਿਆ ਨੇ ਬਚਪਨ ਤੋਂ ਹੀ ਐਕਟਿੰਗ ਅਤੇ ਸਿੰਗਿੰਗ ਸ਼ੁਰੂ ਕਰ ਦਿੱਤੀ ਸੀ ਅਤੇ ਹੁਣ ਬਤੌਰ ਹੋਸਟ ਆਪਣਾ ਟੈਲੈਂਟ ਦਿਖਾ ਰਹੇ ਨੇ। ਅਦਿੱਤਿਆ ਨੇ ਬਤੌਰ ਚਾਈਲਡ ਆਰਟਿਸਟ ਹੀ 100 ਤੋਂ ਜ਼ਿਆਦਾ ਗਾਣਿਆਂ ਦੇ ਵਿੱਚ ਆਵਾਜ਼ ਦੇ ਦਿੱਤੀ ਸੀ ਅਤੇ ਅਵਾਰਡਸ ਵੀ ਜਿੱਤੇ। ਅਦਿੱਤਿਆ ਆਪਣੇ ਚਾਰਮ ਅਤੇ ਮਲਟੀ ਟੈਲੈਂਟ ਦੇ ਨਾਲ ਹਰ ਕਿਸੇ ਦਾ ਦਿਲ ਜਿੱਤ ਲੈਂਦੇ ਨੇ। ਅਦਿੱਤਿਆ ਦੀ ਗੱਲ ਕਰੀਏ ਤਾਂ ਅਦਿੱਤਿਆ ਨਾਰਾਇਣ ਨੇ ਬਤੌਰ ਚਾਈਲਡ ਆਰਟਿਸਟ ਹੀ ਗਾਣਾ ਸ਼ੁਰੂ ਕਰ ਦਿੱਤਾ ਸੀ। ਅਦਿੱਤਿਆ ਨੇ ਪਹਿਲਾ ਗਾਣਾ ਸਾਲ 1992 ਦੇ ਵਿੱਚ ਫਿਲਮ ਮੋਹਿਨੀ ਦੇ ਲਈ ਗਾਇਆ ਸੀ। ਇਸ ਦੇ ਬਾਅਦ ਆਸ਼ਾ ਭੋਸਲੇ ਦੇ ਨਾਲ ਫਿਲਮ ਰੰਗੀਲਾ ਦੇ ਵਿੱਚ ਉਹਨਾਂ ਨੇ ਆਵਾਜ਼ ਦਿੱਤੀ। ਸਾਲ 1995 ਦੇ ਵਿੱਚ ਅਕੇਲੇ ਹਮ ਅਕੇਲੇ ਤੁਮ ਨੂੰ ਉਹਨਾਂ ਦੇ ਪਿਤਾ ਉਦਿੱਤਿਆ ਨਾਰਾਇਣ ਦੇ ਨਾਲ ਉਹਨਾਂ ਨੇ ਗਾਇਆ ਅਤੇ ਅੱਜ ਵੀ ਇਸ ਗਾਣੇ ਨੂੰ ਸੁਣ ਕੇ ਲੋਕ ਖੂਬ ਪਸੰਦ ਕਰਦੇ ਨੇ। ਸਿਰਫ ਬਤੌਰ ਸਿੰਗਰ ਹੀ ਨਹੀਂ, ਅਦਿੱਤਿਆ ਨੇ ਬਚਪਨ ਦੇ ਵਿੱਚ ਬਤੌਰ ਐਕਟਰ ਵੀ ਕੰਮ ਸ਼ੁਰੂ ਕੀਤਾ ਸੀ। ਜੀ ਹਾਂ, ਉਹਨਾਂ ਨੂੰ ਸ਼ਾਹਰੁਖ ਖਾਨ, ਮਹਿਮਾ ਚੌਧਰੀ ਦੇ ਨਾਲ ਪਰਦੇਸ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਇਸ ਦੇ ਬਾਅਦ ਸਲਮਾਨ ਟਵਿੰਕਲ ਦੇ ਨਾਲ ਉਹਨਾਂ ਦੀ ਫਿਲਮ ਜਬ ਪਿਆਰ ਕਿਸੀ ਸੇ ਹੋਤਾ ਦੇ ਵਿੱਚ ਅਦਿੱਤਿਆ ਨੇ ਕੰਮ ਕੀਤਾ। ਬਚਪਨ ਤੋਂ ਜਿੱਥੇ ਐਕਟਿੰਗ ਅਤੇ ਸਿੰਗਿੰਗ ਦੇ ਵਿੱਚ ਅਦਿੱਤਿਆ ਨੇ ਖੂਬ ਦਿਲ ਜਿੱਤਣ ਵਾਲੀਆਂ ਪਰਫਾਰਮੈਂਸ ਦਿੱਤੀਆਂ, ਉੱਥੇ ਬਾਅਦ ਵਿੱਚ ਅਦਿੱਤਿਆ ਦਾ ਕਰੀਅਰ ਉਹਨਾਂ ਸਫਲ ਨਹੀਂ ਰਿਹਾ। ਸਾਲ 2010 ਦੇ ਵਿੱਚ ਫਿਲਮ ਸ਼ਪਥ ਦੇ ਨਾਲ ਅਦਿੱਤਿਆ ਨੇ ਬਤੌਰ ਲੀਡ ਐਕਟਰ ਡੈਬਿਊ ਕੀਤਾ ਸੀ, ਲੇਕਿਨ ਫਿਲਮ ਫਲੋਪ ਸਾਬਿਤ ਹੋਈ। ਹਾਲਾਂਕਿ ਫਿਲਮ ਦਾ ਗਾਣਾ ਕਭੀ ਨਾ ਕਭੀ ਤੋਂ ਹਿੱਟ ਹੋਇਆ ਸੀ। ਬੀਤੇ ਕੁਝ ਸਾਲਾਂ ਦੇ ਵਿੱਚ ਅਦਿੱਤਿਆ ਦੇ ਖਾਤੇ ਦੇ ਵਿੱਚ ਢੇਰ ਸਾਰੇ ਗਾਣੇ ਤਾਂ ਨਹੀਂ, ਲੇਕਿਨ ਉਹਨਾਂ ਦੇ ਗਾਣੇ ਤਤੜ ਤਤੜ, ਇਸ਼ਕਿਆਂ ਦਿਸ਼ਕਿਆਂ ਅਤੇ ਜੀ ਹਜ਼ੂਰ ਨੂੰ ਬਹੁਤ ਪਸੰਦ ਕੀਤਾ ਗਿਆ। ਅਦਿੱਤਿਆ ਨੇ ਨਵੰਬਰ 2020 ਦੇ ਵਿੱਚ ਸ਼ਵੇਤਾ ਅਗਰਵਾਲ ਦੇ ਨਾਲ ਵਿਆਹ ਦਾ ਐਲਾਨ ਕੀਤਾ ਸੀ। ਦਸੰਬਰ ਦੇ ਵਿੱਚ ਦੋਨਾਂ ਦਾ ਵਿਆਹ ਹੋਇਆ। ਇਸ ਦੇ ਬਾਅਦ ਮਾਰਚ 2022 ਨੂੰ ਕਪਲ ਦੇ ਘਰ ਕਿਲਕਾਰੀ ਗੂੰਜੀ ਅਤੇ ਸ਼ਵੇਤਾ ਨੇ ਇੱਕ ਨੰਨੀ ਪਰੀ ਨੂੰ ਜਨਮ ਦਿੱਤਾ। ਦੱਸੀਏ ਕਿ ਅਦਿੱਤਿਆ ਕੁਝ ਵਿਵਾਦਾਂ ਦੇ ਚੱਲਦਿਆਂ ਵੀ ਸੁਰਖੀਆਂ ਦੇ ਵਿੱਚ ਰਹੇ ਸੀ। ਇੱਕ ਸਮੇਂ ਸੀ ਜਦ ਨੇਹਾ ਕੱਕੜ ਦੇ ਨਾਲ ਉਹਨਾਂ ਦੇ ਵਿਆਹ ਨੂੰ ਲੈ ਕੇ ਕਾਫੀ ਸੁਰਖੀਆਂ ਸਾਹਮਣੇ ਆਈਆਂ ਸੀ। ਹਾਲਾਂਕਿ ਇਹ ਸਿਰਫ TRP ਦੇ ਲਈ ਖੇਲ ਖੇਲਿਆ ਗਿਆ ਸੀ, ਬਾਅਦ ਵਿੱਚ ਅਦਿੱਤਿਆ ਨੇਹਾ ਨੂੰ ਟ੍ਰੋਲ ਕੀਤਾ ਗਿਆ ਸੀ। ਉੱਧਰ ਹੀ ਅੱਜ ਅਦਿੱਤਿਆ ਨਾਰਾਇਣ ਆਪਣਾ ਜਨਮ ਦਿਨ ਮਨਾ ਰਹੇ ਨੇ, ਉਹਨਾਂ ਨੂੰ ਉਹਨਾਂ ਦੇ ਜਨਮ ਦਿਨ ਤੇ ਹਾਰਦਿਕ ਮੁਬਾਰਕਬਾਦ। ਬਾਲੀਵੁੱਡ ਸਟਾਰ ਸਲਮਾਨ ਖਾਨ ਨੂੰ ਜਦੋਂ ਤੋਂ ਜਾਨ ਦੀ ਮਾਰਨ ਦੀ ਧਮਕੀ ਮਿਲੀ ਹੈ, ਫੈਨਸ ਉਹਨਾਂ ਦੀ ਸੇਫਟੀ ਨੂੰ ਲੈ ਕੇ ਵੀ ਪਰੇਸ਼ਾਨ ਰਹਿੰਦੇ ਨੇ। ਧਮਕੀ ਭਰਿਆ ਲੈਟਰ ਮਿਲਣ ਦੇ ਬਾਅਦ ਤੋਂ ਹੀ ਸਲਮਾਨ ਖਾਨ ਦੀ ਸਿਕਿਉਰਿਟੀ ਟਾਈਟ ਕਰ ਦਿੱਤੀ ਗਈ ਸੀ। ਮੁੰਬਈ ਪੁਲਿਸ ਨੇ ਐਕਟਰ ਨੂੰ ਹਥਿਆਰ ਰੱਖਣ ਦਾ ਲਾਇਸੈਂਸ ਜਾਰੀ ਕਰ ਦਿੱਤਾ ਹੈ। ਖ਼ਬਰਾਂ ਨੇ ਕਿ ਦਬੰਗ ਖਾਨ ਨੇ ਆਪਣੀ ਟੋਇਟਾ ਲੈਂਡ ਕਰੂਜ਼ਰ ਨੂੰ ਵੀ ਅਪਗ੍ਰੇਡ ਕੀਤਾ ਅਤੇ ਇਸ ਵਿੱਚ ਬੁਲੇਟ ਪ੍ਰੂਫ ਸਕ੍ਰੀਨ ਲਗਵਾਏ ਨੇ। ਜੀ ਹਾਂ, ਹਾਲ ਹੀ ਦੇ ਵਿੱਚ ਮੁੰਬਈ ਏਅਰਪੋਰਟ ਤੇ ਸਿਟੀ ਦੇ ਵਿੱਚ ਵਾਪਸੀ ਤੇ ਸਲਮਾਨ ਖਾਨ ਨੂੰ ਸਪੌਟ ਕੀਤਾ ਗਿਆ। ਆਓ ਉਹਨਾਂ ਦੀ ਇਸ ਸਪੌਟਡ ਵੀਡੀਓ ਤੇ ਪਾਉਂਦੇ ਹਾਂ ਨਜ਼ਰ।
जी हाँ, एक पास जिथे इन्हों हाल ही स्पॉट किया गया टाइट सिक्योरिटी के नाल, उधर ही बीते सोमवार सलमान खान मुंबई एयरपोर्ट से जाद्या होया भी स्पॉट किया। एयरपोर्ट से सलमान ने टोयोटा लैंड क्रूजर स्वैग के नाल एंट्री मारी से। इस गड्डी की कीमत 1.5 करोड़ दसी जा रही है। जी हाँ, कारवाले.com मुताबिक सलमान खान की लैंड क्रूजर 4,460 cc का इंजन लगे, जिसकी पावर 262 bhp है। यह SUV सिर्फ एक ही वेरियंट उपलब्ध है, जो कि पूरे तरह बुलेट प्रूफ है। इस खिड़कियां दे किनारियां ते एक मोटा बॉर्डर है, जिसके बाद एक कार पूरी तरह दे नाल एमोड है। अजिही गड्डी खास डिमांड ते बनती है। उधर ही सलमान खान की उस स्पॉटेड वीडियो ने भी खूब सुर्खियां बनाईयां सी। आओ उस स्पॉटेड वीडियो ते भी पा लैने आ एक नज़र। एयरपोर्ट से सलमान खान की काफ़ी टाइट सिक्योरिटी जो है नज़र आई सी। सलमान खान को मिली जानलेवा धमकी तो बाद बॉलीवुड गलियारा दे विच भी हलचल मच गई सी। गैंगस्टर की धमकी तो बाद सलमान खान ने गन लाइसेंस के लिए अपलाई किया सी। 22 जुलाई में सलमान खान मुंबई पुलिस कमिश्नर विवेक दे नाल मिले सी, जिसके बाद एक्टर को हथियार का लाइसेंस जारी किया गया। सलमान के पिता सलीम खान को मॉर्निंग वॉक के दौरान बेंच से धमकी भरिया लैटर रखा मिले सी। लैटर के लिखा सी कि तुहाडा मूसेवाला वर्गा हाल कर देवांगे। ये लैटर मिलने के बाद सलीम खान पुलिस के कोल गए सी ते FIR दर्ज करवाई सी। पुलिस पूरी मुस्तैदी के नाल सलमान खान के केस नूं लैके एक्टिव है। धमकी मिलने के बाद अजिहा नहीं है कि सलमान ने वर्क फ्रंट से ढिल दी हो। पहला की तरह अपने वर्क कमिटमेंट्स नूं निपटा रहे हैं। सलमान खान के इस जज्बे की हर कोई तारीफ भी कर रहा है। बीते कुछ समय पहला ही हॉलीवुड अदाकार अनुपम खेर ने हाल ही दे विच वीडियो शेयर करके जानकारी दी सी कि हिंदी सिनेमा जगत की मशहूर एक्ट्रेस महिमा चौधरी ब्रेस्ट कैंसर के नाल पीड़ित है। उसके बाद हर पासे ये चर्चा तेज हो गई सी कि प्रदेश फिल्म एक्ट्रेस किवें इस गंभीर बीमारी के नाल जूझ रही है। ये अटकलां भी शुरू हो गई सी कि महिमा चौधरी ने अपना इलाज अमेरिका दे विच करवाया सी। जी हां, महिमा चौधरी ने भी अपनी चुप्पी तोड़ी अते दस्सिया कि ब्रेस्ट कैंसर तो 3-4 महीने पहला ठीक हो चुकी है। ते हुण हाल ही दे विच जिकर महिमा चौधरी की गल करिए तां कैंसर की जंग लड़न के बाद पहली बार उस स्टेज से उतरी महिमा चौधरी की दिलकश अदा ने शो की लाइमलाइट लुट ली। लखा दे गहने खूबसूरत लहंके दे नाल रैंप ते चलदी गंगा यानी कि महिमा चौधरी तो नहीं हटियां किसी दियां भी नजरां। डांस भी कीता अते सब लाइमलाइट लुट ली। जी हाँ, हुण उन्हां दे कैंसर बारे गल कर लिए। दरअसल अनुपम खेर दे वीडियो दे बाद सोशल मीडिया ते हर पासे महिमा चौधरी दे जल्द ठीक होण दीआं कामनावां होण लगियां सी, लेकिन हकीकत तां इह है कि महिमा चौधरी ने लगभग 3-4 महीने पहला ही इस गंभीर बीमारी नूं मात दे दित्ती सी। एक मीडिया इंटरव्यू दौरान महिमा चौधरी ने हाल ही दे विच दस्सिया कि मेरे वीडियो नूं किसी ने शायद पूरा नहीं सुनिया, सब नूं लग रिहा कि मैं हजे भी ब्रेस्ट कैंसर दे नाल जूझ रही हाँ। ਉਹਨਾਂ ਨੂੰ ਮੈਂ ਦੱਸ ਦਵਾਂ ਕਿ ਮੈਂ ਇਸ ਤੋਂ ਪਹਿਲਾਂ ਹੀ ਠੀਕ ਹੋ ਚੁੱਕੀ ਹਾਂ। ਸਭ ਤੋਂ ਵੱਡੀ ਗੱਲ ਇਹ ਹੈ ਕਿ ਬ੍ਰੈਸਟ ਕੈਂਸਰ ਦੇ ਇਲਾਜ ਲਈ ਉਹ ਅਮਰੀਕਾ ਨਹੀਂ ਗਈ, ਮੁੰਬਈ ਦੇ ਵਿੱਚ ਰਹਿ ਕੇ ਇਸ ਦਾ ਇਲਾਜ ਕਰਵਾਇਆ। I enjoyed it. Thank you to Mr. Jain here. He's conceptualized it beautifully. He's got designers and jewelers together. And yeah, a woman always likes to get all dressed up and wear beautiful jewelry. I've already started shopping with him and I love the earrings. I think it's beautiful, it's very wearable, and I love this also, but I think the earrings are very, very wearable. So yeah, thank you Mr. Jain for organizing this one, and I hope you do it very often. Yes. Yeah, and Bansi Jewelers, they supply a lot. They're from Rajkot, they supply a lot to Mumbai, and they have very, very beautiful jewelry. So yeah, it was nice to endorse your jewelry. Thank you. I get to keep this, by the way. Yeah. And what do you want to say about your dress? Dress is also beautiful. Everything is beautiful. The show is beautiful. Great show. Yeah. And apart from this, is there anything in your pipeline of upcoming projects? Yes, I just finished Signature, and now there is another film. I just did a look test for it this morning. You'll hear about it very soon. Yeah, very soon. Any OTT platform? Yes, I'm just beginning to read, and
all of that and I'm waiting for my hair to grow. ਇਸ ਸਾਲਾਂ ਦੀਆਂ ਬਾਲੀਵੁੱਡ ਪਾਲੀਵੁੱਡ ਦੀਆਂ ਕੁਝ ਖਾਸ ਖਬਰਾਂ ਚੁਣਾ ਤੇ ਮਾਰੀਆ ਪਾਚਾ ਤਾਂ ਤੁਹਾਨੂੰ ਇਹ ਪ੍ਰੋਗਰਾਮ ਕਿਹੋ ਜਿਹਾ ਲੱਗਾ ਤੁਸੀਂ ਸਾਨੂੰ ਦੱਸਣਾ ਨਹੀਂ ਭੁੱਲਣਾ ਤੇ ਨਾਲ ਦੀ ਨਾਲ ਸਾਡਾ ਚੈਨਲ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਫਿਲਹਾਲ ਦੇ ਲਈ ਐਂਟਰਟੇਨਮੈਂਟ ਦੇ ਸੈਗਮੈਂਟ ਯਾਨੀ ਕਿ ਸਪਾਈਸੀ ਰੀਲਸ ਦੇ ਵਿੱਚ ਨਹੀਂ ਹੁਣ ਆਪਣੀ ਦੋਸਤ ਅਮਨਦੀਪ ਨੂੰ ਦਿਓ ਇਜਾਜ਼ਤ ਧੰਨਵਾਦ